खानपुर की धरती से जो आए नाल बेअंत संगतां भी है, बाबा बिधी चंद नाल है, अमृत वेले दे आए हुए समां ढलदियां जा रही है, कोई भी सतगुरु के मिलाप नूं आया ना। बाबा बिधी चंद जी पुछदे सतगुरु इत्थे किवें आउणा होया, साहब कहण लगे इत्थे इक सिख उडीकदा। कुछ घड़ियां बाद शामां ढलदियां सिख नूं पता लग्या गुरु अर्जुन देव जी आए है, पट कपड़े पाए हुए, सिर ते लकड़ां दी पंड चुकी, एक गुरु का सिख तुरिया आ रहा जिहदा नाम भाई हिमा, भाई हिमा जी। गुरु का दीदार करके चरणा ते नमस्कार कीती, नेत्रां विचों बैराग का नीर बगा के गुरु के चरण धोते ते एक वचन आख्या, कहन लगे सतगुरु तुसी इत्थे आ गए। साहब ने एक वचन आख्या, कहन लगे हिमिया तू नित ते याद करना, तेरी नित दी अरदास साढ़े हिरदे तक पहुँच कर गई। साहब कहन लगे तू नित अरदास करना दर्शना दी, अज असी तेरे कोल चल के आए हैं। भाई हिमा गुरु नूं अपनी कुल्ली विच ले जांदा है, उहदी इक छपरी सी छोटी जी छपरी विच लैके जांदा है। जिहो जिहा घर विच रुखा मिस्सा प्रशादा सी, गुरु नूं भेट कीता शिकाया, सतगुरु तुरन लगे ते चरण पकड़ के एक बेनती आखदे, कहन लगे सतगुरु मैनू पता है भी तुसी कीमती महल विच रहिंदे हो, मैनू पता है तुहाडे ते शतर झुलदे है, पर जे एक कृपा करो गरीबड़े की कुल्ली विच एक रात गुजार दिओ। गुरु अर्जुन साहिब महाराज तुसी वेखो गुरु किन्ना प्यार करदा होएगा सिख नूं, सिमरन बंदगी वाले नूं। सतगुरु महाराज भाई हेमे की कुल्ली विच उहदी छपरी विच पिंड खानपुर की धरती ते एक रात गुजारदे है। इको मंजा साहब नूं पाया आप पुंजे सुता, अमृत वेला होया गुरु के चरण पकड़ ले, सेवा करनी शुरू कर दिती मुट्ठी चापी। एक वचन आखदा, कहन लग्या सतगुरु इत्थे लोक सारा नगर पत्थरां दा पुजारी है, सखी सरबरियां नूं पूजन वाला है, पीरखाने बनाए हुए ने, सतगुरु तेरी कृपा नाल मेरी झोली विच सिक्खी दी दात है, पर ये सारे मेरी विरोधता करदे है, इन्हां विचों कोई अजिहा नहीं जिहड़ा मैनूं प्यार करदा होवे, जिहड़ा मेरे नाल प्रीत रखदा होवे, मेरे नाल ते सारी ईरखा करदे है। गुरु अर्जन साहिब ने एक वचन आखे, कहन लगे हेमिया तेरी याद साढ़े हिरदे विच वसदी है। उत्थे दो बचन उचारे सन महाराज ने, वो बड़े कीमती बचन ने, गुरबाणी विच दर्ज है, तुसी ध्यान दोगे इहदे अर्थ तुहानू पल्ले पैणगे। पहला बचन उचारिया भाई हेमे की छपरी विच बैठे बचन उचारदे आ, पहला बचन उचारिया सुंदर सेज अनेक सुख रस भोगन पूरे, ग्रह सोयन चंदन सुगंध लाए मोती हीरे, मन इच्छे सुख मान दा किछ नाहे बसूरे, हर का नाम न चेतई बिष्टा की कीरे। इहदे अर्थां वल तुसीं जरूर ख्याल करो, क्योंकि सिख दा जिहड़ा धुरै ना उह गुरबाणी है। साहिब ने इक वचन आखे, कहन लगे भलिओ सुंदर सेज, जे किसी को सौण वाली जिहड़ी सेज है पलंग है वह सुंदर होवे, बहुता चंगा पलंग होवे, सुंदर सेज अनेक सुख ते उहदे कोल अनेक बहुवचन ने बेअंत तरह के सुख होवन, सुंदर सेज अनेक सुख रस भोगन पूरे, जिहड़ा भी मन में ख्याल आवे उहदे कोल ਉਹ ਰਸ ਭੋਗਣ ਵਾਸਤੇ ਮਾਨਣ ਵਾਸਤੇ ਕੋਲ ਹੋਵੇ, ਭਾਵੇਂ ਕੋਈ ਖਾਣ ਪੀਣ ਪਹਿਨਣ ਭਾਵੇਂ ਵਿਕਾਰਾਂ ਜ਼ਿੰਦਗੀ ਜੋ ਵੀ ਹੋਵੇ, ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਪੂਰੇ। ਅਗਲਾ ਬਚਨ ਵਰਤਿਆ ਗ੍ਰਹਿ ਸੋਏਨ, ਘਰ ਹੈ ਨਾ ਜਿਹੜਾ
ਉਹ ਇੱਟਾਂ ਕੰਕਰੀਟ ਦਾ ਨਾ ਬਣਿਆ ਹੋਵੇ, ਤੇਰਾ ਘਰ ਵੀ ਸੋਨੇ ਦਾ ਬਣਿਆ ਹੋਵੇ। ਗ੍ਰਹਿ ਸੋਇਨ, ਗ੍ਰਹਿ ਦਾ ਅਰਥ ਹੁੰਦਾ ਘਰ, ਸੋਇਨ ਦਾ ਅਰਥ ਸੋਨਾ। ਚੰਦਨ ਸੁਗੰਧ, ਘਰ ਵਿੱਚੋਂ ਚੰਦਨ ਦੀ ਮਹਿਕ ਆਉਂਦੀ ਹੋਵੇ। ਗ੍ਰਹਿ ਸੋਇਨ ਚੰਦਨ ਸੁਗੰਧ, ਲਾਏ ਮੋਤੀ ਹੀਰੇ, ਮੋਤੀ ਤੇ ਹੀਰਿਆਂ ਨਾਲ ਜੜਿਆ ਹੋਵੇ। ਮਨ ਇੱਛੇ ਸੁਖ ਮਾਣਦਾ, ਕਿਛ ਨਾਹੇ ਬਸੂਰੇ, ਕੋਈ ਚਿੰਤਾ ਫਿਕਰ ਨਾ ਹੋਵੇ। ਜਿਹੜਾ ਮਨ ਵਿੱਚ ਖਿਆਲ ਆਵੇ ਉਹੀ ਸੁਖ ਮਾਣਦਾ ਹੋਵੇ। ਸਤਿਗੁਰੂ ਕਹਿਣ ਲੱਗੇ ਕਿਸੇ ਕੋਲ ਇੰਨਾ ਕੁਝ ਵੀ ਹੋਵੇ ਨਾ, ਗੁਰੂ ਅਰਜਨ ਸਾਹਿਬ ਸਮਝਾਉਂਦੇ ਹੈ, ਇੰਨਾ ਕੁਝ ਵੀ ਹੋਵੇ, ਮੈਂ ਫਿਰ ਦੁਹਰਾ ਦਿਆਂ, ਸੁੰਦਰ ਪਲੰਘ ਹੋਵੇ, ਘਰ ਜਿਹੜਾ ਸੋਨੇ ਦਾ ਬਣਿਆ ਹੋਵੇ, ਚੰਦਨ ਦੀ ਮਹਿਕ ਆਉਂਦੀ ਹੋਵੇ, ਉਹਦੇ ਵਿੱਚੋਂ ਮੋਤੀ ਹੀਰਿਆਂ ਨਾਲ ਜੜਿਆ ਹੋਵੇ, ਹਰ ਪਦਾਰਥ ਭੋਗਣ ਵਾਸਤੇ ਕੋਲ ਹੋਵੇ। ਪਰ ਸਾਹਿਬ ਇੱਕ ਬਚਨ ਆਖਦੇ, ਕਹਿਣ ਲੱਗੇ, ਹਿਮਿਆ ਚੇਤਾ ਰੱਖੀ ਸੋ ਪ੍ਰਭ ਚੇਤਨਾ ਆਵਈ, ਦਿਸ਼ਟਾ ਕੇ ਕੀਰੇ। ਇੰਨਾ ਕੁਝ ਹੁੰਦਿਆਂ ਹੋਇਆਂ ਵੀ ਜੇ ਤੈਨੂੰ ਪਰਮਾਤਮਾ ਚੇਤੇ ਨਹੀਂ ਆਉਂਦਾ ਨਾ ਸਜਣਾ, ਉਹ ਇੱਕ ਗੰਦਗੀ ਦਾ ਕੀੜਾ, ਇਹ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਗੱਲ ਲੰਬੇਰੀ ਹੋ ਜਾਏਗੀ, ਤੁਸੀਂ ਨਿਤ ਬਚਨ ਪੜ੍ਹਦੇ ਹੋ, ਕਲਗੀ ਧਰ ਪਾਤਸ਼ਾਹ ਦੇ ਮਾਤੇ ਮਤੰਗ ਦਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੁਦਤ ਪਾਉਣ ਕੇ ਗਾਉਣ ਕੋ ਜਾਤ ਨਿਵਾਰੇ। ਪਰ ਸਾਹਿਬ ਕਹਿਣ ਲੱਗੇ ਇਹੋ ਜਿਹੇ ਲੋਕ ਜਿਨ੍ਹਾਂ ਕੋਲ ਮਸਤ ਹਾਥੀ, ਕੀਮਤੀ ਘੋੜੇ, ਨਗਾਰੇ ਵੱਜਦੇ ਹੋਵਣ, ਸ੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰੱਤੀ ਬਿਨ ਏਕ ਨਾ ਹਾਰੇ। ਪਰ ਜੇ ਕਿਤੇ ਉਹਦੇ ਪੱਲੇ ਨਾਮ ਨਹੀਂ, ਉਹ ਰੱਤੀ ਭਰ ਵੀ ਰੱਬ ਦੇ ਘਰ ਥਾਂ ਨਹੀਂ ਰੱਖਦਾ। ਦੂਜਾ ਬਚਨ ਵਰਤਿਆ ਮਹਾਰਾਜ ਨੇ, ਇਹ ਹੀ ਬਚਨ ਵਰਤਿਆ। ਸਾਹਿਬ ਕਹਿਣ ਲੱਗੇ ਇੱਕ ਉਹ ਹੋਵੇ, ਬਸਤਾ ਟੁੱਟੀ ਝੋਂਪੜੀ, ਚੀਰ ਸਭ ਛਿੰਨਾ। ਥੋੜ੍ਹਾ ਅਰਥ ਵੱਲ ਖਿਆਲ ਕਰਿਓ, ਬਸਤਾ ਟੁੱਟੀ ਝੋਂਪੜੀ, ਟੁੱਟੀ ਛਪਰੀ ਹੋਵੇ, ਚੀਰ ਸਭ ਛਿੰਨਾ। ਚੀਰ ਦਾ ਅਰਥ ਹੁੰਦਾ ਕੱਪੜਾ, ਛਿੰਨਾ ਦਾ ਅਰਥ ਪਾਟਿਆ ਹੋਵਾ, ਤਨ ਤੇ ਕੱਪੜਾ ਵੀ ਪਾਟਿਆ ਹੋਵੇ। ਟੁੱਟੀ ਛਪਰੀ ਹੋਵੇ, ਤਨ ਤੇ ਪਾਟਿਆ ਕੱਪੜਾ ਹੋਵੇ। ਬਸਤਾ ਟੁੱਟੀ ਝੋਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ। ਨਾ ਕੋਈ ਉੱਚੀ ਕੁੱਲ ਦਾ ਹੋਵੇ, ਨਾ ਕੋਈ ਉਹਦੀ ਇੱਜ਼ਤ ਕਰਦਾ ਹੋਵੇ, ਨਾ ਉਹਨੂੰ ਕੋਈ ਸਤਿਕਾਰ ਦਿੰਦਾ ਹੋਵੇ। ਉਦਿਆਨ ਪਰ ਮਹੀਨਾ ਜੰਗਲਾਂ ਵਿੱਚ ਭੜਕਦਾ ਹੋਵੇ, ਮਿੱਤਰ ਨਾ ਇੱਥ ਧਨ ਰੂਪਹੀਨ। ਨਾ ਕੋਈ ਉਹਦਾ ਚੰਗਾ ਮਿੱਤਰ ਹੋਵੇ, ਨਾ ਉਹਦੇ ਕੋਲ ਧਨ ਹੋਵੇ, ਨਾ ਉਹਦਾ ਰੰਗ ਰੂਪ ਸੋਹਣਾ ਹੋਵੇ। ਮਿੱਤਰ ਨਾ ਇੱਥ ਧਨ ਰੂਪਹੀਨ, ਕਿਛ ਸਾਕ ਨਾ ਸਿੰਨਾ, ਨਾ ਉਹਦਾ ਕੋਈ ਸਾਕ ਸੰਬੰਧੀ ਹੋਵੇ। ਪਰ ਸਤਿਗੁਰੂ ਕਹਿਣ ਲੱਗੇ ਭਲਿਆ, ਫਿਰ ਬੇਨਤੀ ਵੱਲ ਧਿਆਨ ਦਿਓ, ਟੁੱਟੀ ਛਪਰੀ ਹੋਵੇ, ਪਾਟੇ ਕੱਪੜੇ ਪਾਏ ਹੋਵਣ, ਕੋਈ ਇੱਜ਼ਤ ਸਤਿਕਾਰ ਨਾ ਕਰੇ, ਜੰਗਲ ਵਿੱਚ ਭਟਕਦਾ ਹੋਵੇ, ਨਾ ਕੋਈ ਮਿੱਤਰ ਹੋਵੇ, ਨਾ ਧਨ ਹੋਵੇ, ਨਾ ਰੂਪ ਰੰਗ ਚੰਗਾ ਹੋਵੇ। ਪਰ ਸਾਹਿਬ ਕਹਿਣ ਲੱਗੇ ਭਲਿਆ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਨਾ, ਸੱਚ ਜਾਣੀ ਉਹ ਗੁਰੂ ਪਰਮਾਤਮਾ ਦੀ ਨਜ਼ਰ ਵਿੱਚ ਦੁਨੀਆਂ ਦਾ ਬਾਦਸ਼ਾਹ ਹੈ। ਇਹ ਗੁਰਬਾਣੀ ਦੇ ਬੋਲ ਨੇ, ਖਾਨਪੁਰ ਦੀ ਧਰਤੀ 'ਤੇ ਬੈਠ ਕੇ ਭਾਈ ਖੇਮੇ ਦੇ ਘਰ ਇੱਕ ਰਾਤ ਕੁੱਲੀ ਵਿੱਚ ਸਤਿਗੁਰੂ ਨੇ ਗੁਜ਼ਾਰੀ, ਇੱਥੇ ਇਹ ਬਚਨ ਉਚਾਰੇ ਸਨ, ਇੱਥੇ ਰੱਬੀ ਬਖਸ਼ਿਸ਼ਾਂ ਵਰਤਾ ਕੇ। ਉਹ ਬੋਲ ਕਿਉਂ ਬੋਲਣਾ ਮਾਲਕ ਜਿਹੜਾ ਤੈਨੂੰ ਪਾਉਂਦਾ ਹੀ ਨਹੀਂ।